हाँ मैं मंगना वा की मंगना है मार के सुट गए यार नू यार बाजारा विच कई बारी मैं खबर पढ़ी अखबारा विच अस्सलाम वालेकुम नाज़रीन मैं तुहाडा शकील चंद तुसीं वेख रहे हो उर्दू मीडिया हर वक्त हर वेले तुहानू अच्छी अच्छी गल्लां ते प्यारे प्यारे लोगों नू मिलांदा है। अज मैं ऐसी जगह ते आया जिथे मैं एक सुपरस्टार बंदा वेख्या है हुण उहदे कोल मैं जाणा है ते तुहानू आपे पता लग जाणा आओ मेरे नाल डन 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 शिकवे गिल कहो वाह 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 जो भी कहना मुस्कुरा के कहो सारे शिकवे गिले भुला के कहो मोटे हाथ को रखिए शुक्र है शुक्र है मेरा मुंह पहचान लिया जी आवाज पहचानी जी ओ क्या कहने नहीं मेनू नहीं समझ आया कौन है। अच्छा जी ते ताडे नाल कौन खलोता पता थानू ताडी फैन खलोती जी कुड़ी हाथ ला के वेख लो भावे ओ बिस्मिल्लाह हां लाओ हाथ लाओ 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 जी अस्सलाम वालेकुम जे तुसी छाए होए हो इस टाइम यूट्यूब ते ते ताडे नाल ताडे फैन खलोते ने तानू नहीं पता लग रहा नहीं मेरा मुंह कैसा होएगा अंदाजा ला के दसो कैसा मुंह होएगा मेरा मुंह तेरा यार मैं हैरान हां कि चरस ते भी बच्चे बनन लग गए तेरा बेड़ा गरक होवे 10 किलो लोक लवो ते तेरे वरगा बाल बना सकदा बंद ना के ओहे कपड़े पाण वाले मन जुगता कर रहे ना के ओहे कपड़े पाण वाले आओ तेरे सर्जन च मोटे हो तू इंज मोटे ते हाथ रखया मैं ते कह रे मंगण आ गया जिन्ने भी इंटरव्यू तेरे मैं वेखे ने तू गाने सुनो ना अज गाना ना सुनाई कोई तन्नू मैं दस क्यों ना गाना सुनावा गाना ना गा पीछे ते मैं मां प्यो भैन भरा सब छड़ दित्ता सब कुछ छड़ दित्ता ही ते मेनू भी छड़ दे तेनू भी छड़ देया मैं तेनू छड़ के थोड़ा आगे वध नहीं सकदा अच्छा जी तुसी किन्ने क फैन हो जी इना दे जी मैं बड़ी फैन है जी की कीता इहदे वास्ते तुसी मैं इहदे वास्ते कुछ भी नहीं कीता ए कादे फैन हो तुसी ए केहो जे फैन हो तुसी जरूरी ते नहीं फैन होवे ते किते कुछ करे सादिया शेख साडे फनकार स्टेज दी फनकार बड़ी वड्डी फनकार है बिस्मिल्लाह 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 सादिया शेख जी मेरा नाम गफूर है तेरा नाम गफूर है हां जी ओए वाह वाह केड़ा गफूर है जेड़ा शरा शरीयत तो दूर है ओ तेरा बेड़ा गरक होवे जुगता ना करी ते गाना ना कोई गावी आज तन मैं ओ क्या कहने ओ मैं क्या तेरा नाम की है मेरा नाम जी वकार कमाल उर्फ विकी बाबू ये वकार कमाल उर्फ विकी बाबू किन्ने अबू संदड़ इना मैंने मनु कह रही है कि तू रश पैदा होया नहीं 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 कमाल वकार कमाल शायद तुसी समझो मेरी गल तो जिस पासे तू जावे मेरा दिल भी उसे पासे जावे तेरे बाद जो दुनिया ते मैनू कुछ भी नजर ना आवे तेनू वेख के सावे ना वेखा ते ना आवे जिंद मैं अपनी ला दित्ती ये बलिए तेरे नावे हाय निकड़िए पजे बावालिए जी मेरे ना व्याह कर लो मनु व्याह बड़ा काला है आज देखो तुसी काबले एहतराम हो फैसलाबाद दी धरती ते उहने जन्म लिया लाहौर च आके बन गया सुपरस्टार कमाल पहली गल इंसान बड़ा चंगा सी दूजी गल फिर वड्डा सी कलाकार कमाल उस बंदे विच आकड़ना मगरूरी सी हर बंदे नू करदा सी ओ प्यार कमाल ते थिएटर दी दुनिया दा ओ ते बादशाह सी फिल्मां विच भी कीते सुकरदार कमाल अज भी लोग सराहंदे ओनू थां थां ते चूड़ियां फिल्म सी को दी शाहकार कमाल वेख नहीं सा सकदा पर ओनू सुणदा सा ओदे नाल जुड़ी सी दिल दी तार कमाल मेरे दिल उस्ताद ओनू ही मन्निया सी तदी दुनिया भी कहंदी ए वकार कमाल। अच्छा वकार कमाल साहब बहुत अच्छे बड़ी अच्छी नज़म तुसी उन्हां वास्ते बनाई मैनू ये दसो फिल्म इंडस्ट्री चो तुहानू या ड्रामा इंडस्ट्री चो केड़ा केड़ा ओ तेरा बेड़ा मैनू इहो जिहे शौक ने मैनू ये दस कि फिल्म इंडस्ट्री चो तैनू केड़ा केड़ा फनकार पसंद है टोली तो हाथ चुकला झूठिया चादरिया जिन्ना पैणा दे वीर जिउंदे होण उहनां दी टोली तू ते की मौत भी नहीं टक सकदी ये कौन सन
ਇਹ ਤੁਹਾਨੂੰ ਆਪ ਨਹੀਂ ਪਤਾ ਨਹੀਂ ਨਹੀਂ ਤੁਸੀਂ ਵੀ ਤੇ ਸੁਲਤਾਨ ਰਾਈ ਸਾਹਿਬ ਸੁਲਤਾਨ ਰਾਈ ਸਾਹਿਬ ਤੇ ਹੋਰ ਕੋਈ ਫਨਕਾਰ ਤੁਹਾਨੂੰ ਸਟੇਜ ਦੀ ਦੁਨੀਆ 'ਚ ਅੱਛਾ ਲੱਗਦਾ ਹੋਵੇ ਸ਼ਕਲੋਂ ਸੋਹਣੇ ਅੰਦਰੂਨੀ ਤਾਂ ਬੁਰੀਆਂ ਨੇ ਮੂੰਹ ਤੇ ਹੱਸੇ ਬਗਲਾਂ ਦੇ ਵਿੱਚ ਛੁਰੀਆਂ ਨੇ ਮਾਰ ਕੇ ਸੁੱਟ ਗਏ ਯਾਰ ਨੂੰ ਯਾਰ ਬਾਜ਼ਾਰਾਂ ਵਿੱਚ ਕਈ ਵਾਰੀ ਮੈਂ ਖਬਰ ਪੜ੍ਹੀ ਅਖਬਾਰਾਂ ਵਿੱਚ ਮੇਰਾ ਸਿਰ ਫਖਰ ਨਾਲ ਬੁਲੰਦ ਹੋ ਜਾਂਦਾ ਜਦੋਂ ਮੈਂ ਪਾਕਿਸਤਾਨ ਦੇ ਇਸ ਫਨਕਾਰ ਦਾ ਨਾਮ ਲੈਣਾ ਥੀਏਟਰ ਦੇ ਵਿੱਚ ਕਹਿੰਦੇ ਨੇ ਕਿ ਅਗਲ ਵਰਗੈਲਟੀ ਨਾ ਹੋਵੇ ਤੇ ਥੀਏਟਰ ਨਹੀਂ ਚੱਲਦਾ ਨਹੀਂ ਚੱਲਦਾ ਮੈਂ ਕਹਿੰਦਾ ਵਾ ਯਾਰ ਇਸ ਬੰਦੇ ਵੱਲ ਵੇਖੋ ਜਿਹੜਾ ਸਾਫ ਸੁਥਰੀ ਜੁਗਤ ਕਰਦਾ ਐਸਾ ਪੰਚ ਦਿੰਦਾ ਡੇਢ ਡੇਢ ਮਿੰਟ ਦੀ ਕਲੈਪ ਹੁੰਦੀ ਦੱਸੋ ਜੀ ਕੌਣ ਨੇ ਮਾਨੋ ਚੰਦ ਸਾਹਿਬ ਇਹ ਬਾਤ ਹੈ ਮੈਂ ਉਹਨਾਂ ਦਾ ਭਤੀਜਾ ਜਨਾਬ ਤੁਸੀਂ ਉਹਨਾਂ ਦੇ ਭਤੀਜੇ ਹੋ ਸ਼ਕੀਲ ਚੰਦ ਤੁਹਾਡੇ ਨਾਲ ਖਲੋਤਾ ਹੈ ਓ ਮੈਂ ਕਿਹਾ ਚੰਨ ਜੀ ਸਲਾਮ ਕਹਿੰਨੇ ਆ ਆਪਸੀ ਵਾਲੇਕਮ ਸਲਾਮ ਕਹਿੰਨੇ ਆ ਉਹੀ ਤਾਂ ਮੈਂ ਕਹਿ ਜੋ ਦਿੱਤਾ ਸੀ ਫਿਰ ਤੇਰੀ ਕੀ ਲੋੜ ਸੀ ਉਹ ਕਾਲੇ ਮੂੰਹ ਵਾਲੇ ਆ ਉਹ ਛੋਟੇ ਕੱਦ ਵਾਲੇ ਆ ਉਹ ਬੱਚਿਆਂ ਦੇ ਮੈਟਰਸ ਤੇਰਾ ਬੇੜਾ ਗਰਕ ਹੋਵੇ ਉਹ ਚ ਕਾਲੀ ਮਾਂ ਦੇ ਕਾਲੀ ਮਾਤਾ ਦੇ ਆ ਪੋਤਰੇ ਆ ਜੰਮੂ ਵਾਲੇ ਡੱਬੇ ਉਹ ਚੀਨੀ ਵਾਲੇ ਓਏ ਏਡਾ ਨਿੱਕਾ ਯਾਰ ਤੈਨੂੰ ਖੂਨ ਵੀ ਆ ਜੇ ਤੇ ਕੋਈ ਗੱਲ ਨਹੀਂ ਫੋਨ ਹੀ ਆ ਰਿਹਾ ਫੋਨ ਆਉਂਦਾ ਪਿਆ ਕਹਿੰਦੀ ਏਡਾ ਕਾਲਾ ਬੰਦਾ ਖਿਲਾ ਰਿਹਾ ਮੈਂ ਕਿਹਾ ਬੰਦਾ ਨਹੀਂ ਖਿਲਾ ਰਿਹਾ ਸਵਾਹ ਦਾ ਮੁਜਸਮਾ ਬਣਾਇਆ ਨਾਜ਼ਰੀ ਦੇਖ ਲਿਓ ਇਹ ਜੁਗਤਾਂ ਕਰ ਰਿਹਾ ਬੰਦਾ ਇਹਦੇ ਨਾਲ ਏਡੀ ਪਿਆਰੀ ਫਨਕਾਰ ਦੋ ਕੁ ਜੁਗਤਾਂ ਤੁਸੀਂ ਵੀ ਕਰੋ ਮੈਂ ਇਹਨੂੰ ਕੀ ਜੁਗਤਾਂ ਕਰਨੀ ਆ ਇਹ ਤਾਂ ਸਾਡੇ ਤੋਂ ਵੀ ਵੱਡਾ ਫਨਕਾਰ ਹੈ ਤੁਸੀਂ ਤੁਸੀਂ ਕਰ ਲਓ ਮੈਡਮ ਸਾਦੀਆ ਜੀ ਸਾਦੀਆ ਜੀ ਸਾਦੀਆ ਜੀ ਕੀ ਕਹਿਣੇ ਸਰ ਉਹ ਤਾਂ ਸਿਆਗ ਚ ਕਿਆ ਚਪਾ ਕੇ ਖਾਈ ਜਾਂਦੀ ਮੈਂ ਕਹਿੰਦਾ ਅਸੀਂ ਨਵੇਂ ਨਵੇਂ ਲਾਹੌਰ ਆਏ ਤੂੰ ਵੀ ਆਪਣਾ ਜਿਵੇਂ ਦੁਆਤ ਹੁੰਦੀ ਹੈ ਆਪਣਾ ਮੂੰਹ ਵੇਖ ਜਿਵੇਂ ਦੁਆ ਹੁੰਦੀ ਹਾਂ ਤੇ ਅਲਹਮਦੁਲਿਲਾ ਫਨਕਾਰ ਬਹੁਤ ਪੁਰਾਣੀ ਜਿੱਡੀ ਏਜਡ ਹੋ ਗਈ ਨਾ ਯਕੀਨ ਮੰਨ ਕੇ ਜਵਾਨ ਮੁੰਡੇ ਦੇ ਸਾਹਮਣੇ ਨੱਚ ਕੇ ਤੇ ਉਹਨੂੰ ਕਹਿੰਦੀ ਹੈ ਵੀ ਪੁੱਤਰਾ ਮੇਰੀਆਂ ਪਿੰਨੀਆਂ ਘੁੱਟੀ ਵੇ ਹਾਂਜੀ ਆਫਤ ਸਾਹਿਬ ਕੀ ਕਹਿੰਦੇ ਹੋਣਗੇ ਆਫਤ ਸਾਹਿਬ ਬੜਾ ਅੱਛੇ ਫਨਕਾਰ ਨੇ ਮੈਨੂੰ ਇਹਨਾਂ ਦੀ ਖੁਸ਼ੀ ਹੋਈ ਹੈ ਦੇਖ ਕੇ ਜ਼ਿੰਦਗੀ 'ਚ ਫਸਟ ਟਾਈਮ ਇਹਨਾਂ ਨੂੰ ਮੈਂ ਮਿਲੀ ਹਾਂ ਪਹਿਲੇ ਮੈਂ ਕਦੀ ਇਹਨਾਂ ਨੂੰ ਤਾਂ ਵੇਖਿਆ ਨਹੀਂ ਅਕਸਰ ਇਹਨਾਂ ਨੂੰ ਮੈਂ ਰੋਡਾਂ 'ਤੇ ਵੇਖਿਆ ਮੰਗਦੇ ਹਾਂ ਮੇਰਾ ਮੂੰਹ ਕਾਲਾ ਕਰਾਤਾ ਹੀ ਮੰਗਣਾ ਤੂੰ ਹਾਂ ਮੈਂ ਮੰਗਣਾ ਵਾਂ ਕੀ ਮੰਗਣਾ ਕਸਮੇ ਲੋਕਾਂ ਦੀਆਂ ਜੜਾਂ ਚ ਬੈਠੀ ਇਹਦੀ ਵਜ੍ਹਾ ਤੋਂ ਕਈ ਫਨਕਾਰ ਗਏ ਨੇ ਇਹਨੇ ਪਤਾ ਨੀ ਕਦੋਂ ਜਾਣਾ ਜਾਣ ਤੋਂ ਪਹਿਲੇ ਮੈਂ ਪੁੱਛਾਂਗਾ ਕਿ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਪਣੇ ਤੁਹਾਡੇ ਕੋਈ ਦਿਲ ਦੀ ਆਵਾਜ਼ ਹੋਵੇ ਜਿਹੜੀ ਹਾਲੇ ਤੱਕ ਪੂਰੀ ਨਾ ਹੋਈ ਹੋਵੇ ਤੇ ਸਾਡੇ ਚੈਨਲ ਦੇ ਥਰੂ ਉਰਦੂ ਮੀਡੀਆ ਦੇ ਥਰੂ ਉਹ ਤੁਹਾਡੀ ਗੱਲ ਪੂਰੀ ਹੋਵੇ ਤੁਸੀਂ ਹੋ ਸ਼ਕੀਲ ਚੰਦ ਸਾਹਿਬ ਹਾਂ ਹੋਰ ਫਨਕਾਰ ਜਿਨ੍ਹਾਂ ਨੇ ਮੈਨੂੰ ਪ੍ਰਮੋਟ ਕੀਤਾ ਜੀ ਜਿਵੇਂ ਸ਼ੌਕੀ ਸਾਹਿਬ ਨੇ ਤੁਸੀਂ ਹੋ ਜੀ ਫਿਰ ਸਖਾਵਤ ਸਾਹਿਬ ਸਨ ਜੀ ਮੈਂ ਤੇ ਆ ਗਿਆ ਹਾਂ ਜੀ ਜਿਹੜੇ ਪਲੇਟਫਾਰਮ ਤੇ ਆਣਾ ਸੀ ਜੀ ਜੀ ਅੱਲਾ ਦਾ ਸ਼ੁਕਰ ਹੈ ਅੱਲਾ ਖੈਰ ਕਈ ਐਸੇ ਨੇ ਹਾਂ ਜੀ ਬਲਾਈਂਡ ਹਾਂ ਜੀ ਜਿਨ੍ਹਾਂ ਦੇ ਹੱਥ 'ਚ ਕਸ਼ਕੋਲ ਹੈ ਜੀ ਅਗਰ ਉਹਨਾਂ ਦੇ ਹੱਥਾਂ 'ਚੋਂ ਕਸ਼ਕੋਲ ਛੁਡਾ ਕੇ ਜੀ ਤੁਸੀਂ ਉਹਨਾਂ ਨੂੰ ਵੀ ਕਿਸੇ ਕਾਬਲ ਇਸ ਕਾਬਲ ਬਣਾ ਦਿਓ ਆਪਣੀ ਆਪਣਾ ਹਕੂਮਤ ਦੇ ਅੱਗੇ ਮੇਰੀ ਅਪੀਲ ਆ ਕਿ ਉਹਨਾਂ ਨੂੰ ਵੀ ਇਸ ਕਾਬਲ ਬਣਾ ਦਿਓ ਕਿ ਜਿਸ ਤਰ੍ਹਾਂ ਹੁਣ ਤੁਸੀਂ ਮੈਨੂੰ ਯਾਦ ਕਿ ਇੱਕ ਵਾਰੀ ਦੇਖ ਕੇ ਕਿਹਾ ਸੀ ਕਿ ਯਾਰ ਇਹੋ ਜਿਹੀਆਂ ਵਰਾਇਟੀਆਂ ਅੱਲਾ ਕਦੀ ਕਦੀ ਪੈਦਾ ਕਰਦਾ ਅੱਲਾ ਖੈਰ ਤੇ ਹੋ ਸਕਦਾ ਮੇਰੇ ਨਾਲੋਂ ਵੀ ਵੱਧ ਵੱਧ ਟੈਲੈਂਟਡ ਨਵੀਨੇ ਹੋ ਜੀ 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 ਔਰ ਹੈ ਨੇ ਰੱਬ ਬੜਾ ਵੱਡਾ ਤੇ ਯਾਰ ਦੇਖੋ ਕਿ ਉਹ ਮੰਗਦੇ ਫਿਰਦੇ ਨੇ ਉਹਨਾਂ ਨੂੰ ਡੰਡੇ ਮਾਰੇ ਜਾ ਰਹੇ ਨੇ ਉਹਨਾਂ ਤੇ ਲਾਠੀਆਂ ਬਰਸਾਈਆਂ ਜਾ ਓਏ ਹੋਏ ਉਹ ਕੋ ਖੁਦਾ ਦਾ ਖੌਫ ਕਰੋ ਤੇ ਉਹਨਾਂ ਨੂੰ ਵੀ ਉਹ ਫੈਸਿਲਿਟੀਜ਼ ਦਿਓ ਕਿ ਉਹ ਦੁਨੀਆ ਤੇ ਆਏ ਨੇ ਤੇ ਦੁਨੀਆ ਤੋਂ ਸੁਰਖਰੂ ਹੋ ਕੇ ਜਾਣ ਨਾ ਉਹ ਆਪਣੇ ਮਾਪੇ ਤੇ ਬੋਝ ਬਣਨ ਤੇ ਨਾ ਉਹਨਾਂ ਨੂੰ ਆਪਣੀ ਜ਼ਿੰਦਗੀ ਬੋਝ ਲੱਗੇ ਦੇਖਾ ਆਪਣੇ ਨਾਜ਼ਰੀਨ ਮੇਰੇ ਵਿੱਕੀ ਬਾਬੂ ਯੂਟਿਊਬ ਪਰ ਕਾ ਪੈਗਾਮ ਹੈ ਹਕੂਮਤ ਕੇ ਲੀਏ ਵੀ ਔਰ ਹਮਾਰੇ ਜੋ ਬਾਦਸ਼ਾਹ ਹਜ਼ਰਾਤ ਹੈ ਉਨਕੇ ਲੀਏ ਵੀ ਕਿ ਜੋ ਹੈ ਇਨਕੇ ਜੈਸੇ ਪਲਾਈਡ ਲੋਕ ਹੈ ਜਿਨਕੇ ਪਾਸ ਆਂਖੇ ਨਹੀਂ ਹੈ ਉਨਕਾ ਹੱਕ ਉਨਕੋ ਦਿਆ ਜਾਏ ਔਰ ਉਨਮੇ ਜੋ ਟੈਲੈਂਟ ਹੈ ਉਹ ਸਾਹਮਣੇ ਲਾਇਆ ਜਾਏ ਯਕੀਨਨ ਆਜ ਕਾ ਆਪਕੋ ਪ੍ਰੋਗਰਾਮ ਬਹੁਤ ਅੱਛਾ ਲਗਾ ਹੋਗਾ ਜਾਤੇ ਜਾਤੇ ਉਰਦੂ ਮੀਡੀਆ ਸੇ ਮੈਂ ਆਪਕੋ ਇਜਾਜ਼ਤ ਦੇ ਰਹਾ ਹੂੰ
और इंशाल्लाह सलामत रहे, खुश रहे, मिलते रहेंगे। पाकिस्तान जिंदाबाद।